हेलो स्टूडेंट्स, वेलकम टू सावर क्लासेस अबोहर। इस वीडियो के जरिए अज आप जी प्रीवियस पेपर्स की जी सीरीज चल रही है उस दिसंबर 2013 का पेपर जोड़ा है पंजाबी का डिस्कस कर जा रहे हैं। और इस पेपर न जोड़ा है पैडागोगी का, ठीक है, खास तौर पर लॉजिक डिस्कस करा। और जोड़े बच्चे तैयारी करे पीटेट की तो उन्होंने खास जी है एक सेध मिलती है कि वह किस तरीके प्रश्न का जोड़ा है जवाब दे सकते हैं। ठीक है, तो अगे एक खास जानकारी दे देव कि सावर क्लासेस अबोहर के ऑनलाइन क्लासेस चल रही है जी। अगर तुम ज्वाइन करना चाहते हो तो ज्वाइन कर सकते हो। अगर तुहाडा पेपर 1 है, ETT है, और पेपर 2 SST कंबीनेशन है या मैथ साइंस कंबीनेशन है, तो हर एक सबजैक्ट दी ऑनलाइन कर बैठे ही तैयारी तुम वधी तरीके कर सकते हो। और होर जिहड़ी जानकारी वास्ते तुम इस कॉन्टैक्ट नंबर के उपर जानकारी लै सकते हो। तो आओ अज आप गल करे सी अगे पेपर बारे जी, 2013 का पेपर जी। तो इस दे विच पैराग्राफ आया सी लोकतंत्र के उपर, लोकतंत्र के उपर काफ़ी सारिया गल्लां इहदे विच कीतियां गई हैं। इस नाल संबंधित प्रश्न देखते हैं अगे। प्रश्न है जी, लोकतंत्रिक व्यवस्था आसा पूरियां ना हो सकन लई जवाब दे है, इसका उत्तर की बनता है? तो इसका उत्तर बनता है जी पैराग्राफ के अनुसार ऑप्शन नंबर 1 जी, राजनीति विच मौका प्रस्ती का बोलबाला है। प्रश्न नंबर 2, हल बदलन की राजनीति की ऐलान करती है? इसका राइट आंसर है ऑप्शन नंबर 2, सत्ता प्राप्ति प्रमुख मनोरथ है, सत्ता प्राप्ति वास्ते ही सब कुछ किया जा रहा है। प्रश्न नंबर 3, समूहिक दल बदली करन ते केड़ी प्रतिक्रिया वेखण नूं मिलदी है? राइट आंसर है इसका ऑप्शन नंबर 1, कार्य की नैतिकता उत्ते प्रश्न किया गया। प्रश्न नंबर 4, ठीक अते गलत की परिभाषा बदलन तो की भाव है? इसका राइट आंसर है ऑप्शन नंबर 3, दूजे के ठीक नूं गलत अते अपनी गलती नूं ठीक दोहराउणा जी, ठीक दर्शाउणा। अगे पैराग्राफ नाल जुड़े हुए होर प्रश्न देखते हैं। प्रश्न नंबर 5, इस वार्तक दे पहरे विच केड़ी खुशफहमी वल इशारा किया गया है? राइट आंसर इसका बनता है ऑप्शन नंबर 3, नैतिकता तो प्रेरित राजनीति। प्रश्न नंबर 6, दल आधारित राजनीति तंत्र तो साड़ी की मुराद है, की उसका भाव अर्थ है? इसका आंसर है ऑप्शन नंबर 3, संगठन दियां सरगर्मियां विच लोक कल्याण ते ध्यान दिता जाएगा। अगे है जी प्रश्न 7, नैतिकता विहोनी राजनीति नूं श्राप क्यों मनिया गया है? तो इसका राइट आंसर है ऑप्शन नंबर 3, नैतिकता की परवाह ना करना फायदेमंद सिद्ध होया। एक होर थोनों खास जानकारी दे दवां सावर क्लासेस अबोहर दे कि अगर तुसी पीटेट की तैयारी करना चाहते हो और साडा जिहड़ा है एक दूसरा जरिया पीटेट की तैयारी करने वास्ते वो है वट्सएप ब्रॉडकास्ट। वट्सएप के उपर जिहड़ा सारी जानकारी दिती जांदी है, तुसी उस नाल जुड़ना चाहते हो तो इस नंबर के उपर तुसी वट्सएप मैसेज करना है। मैसेज दे विच तुसी की टाइप करना है, अपना नेम, सिटी, यूट्यूब अते जो थोड़ा पेपर है पेपर 1, उसी तरीके नाल थोड़ा नेम, सिटी, यूट्यूब, पेपर 2 SST कंबीनेशन, या उस तो बाद अगर थोड़ा कंबीनेशन बनता है मैथ साइंस, उसी तरीके नाल तुसी इह जानकारी टाइप करके मैसेज करोगे और तुहानू एक नोटिफिकेशन मिलेगा। उस तो बाद तुसी ये ग्रुप ज्वाइन कर लैंदे हो। और इसकी होर खास जिहड़ी है सहूलत की है कि हर सबजैक्ट के जिहड़े अपडेटेड नोट्स है वह कोरियर द्वारा थोड़े तक पहुँचाए जाएंगे और हर संभव जी थोड़ी कोई समस्या उसका हल तुम कर सक जो किया जाएगा। फिर पेपर के उपर आने एक कविता आई सी
ਮੇਰਾ ਪਿਆਰ ਪਿਆਰ ਤੇਰਾ ਜੀਵਨ ਵਿੱਚ ਮੈਨੂੰ ਕੁਝ ਇਸ ਇੰਨਾ ਚਿਰ ਮਿਲਿਆ, ਜੇਠ ਹਾੜ ਦੀ ਰੁੱਤੇ ਜਿਉਂ ਥਲ ਪੁੱਜਦੇ ਸਿਖਰ ਦੁਪਹਿਰੇ, ਇੱਕ ਕਿਣਕੇ ਦੇ ਉੱਤੇ ਅੱਕ ਕੜਕਦੀ ਕੱਕੜੀ ਦਾ ਫੰਬਾ ਉੱਡਦਾ ਪਲ ਛਿਣ ਛਾਂ ਕਰ ਜਾਵੇ। ਠੀਕ ਹੈ, ਅੱਗੇ ਹੋਰ ਕਵਿਤਾ ਵਿਸਥਾਰ ਨਾਲ ਲਿਖੀ ਗਈ ਹੈ, ਤਾਂ ਕਾਫ਼ੀ ਸੋਹਣੀ ਭਾਵਨਾ ਇਸਦੇ ਵਿੱਚ ਪੇਸ਼ ਕੀਤੀ ਗਈ ਹੈ। ਵਧੀਆ ਕਲਪਨਾ ਕਵੀ ਨੇ ਜਿਹੜੀ ਹੈ ਇਸਦੇ ਵਿੱਚ ਪਰੋਈ ਹੈ ਜੀ। ਤਾਂ ਇਸ ਨਾਲ ਸੰਬੰਧਿਤ ਪ੍ਰਸ਼ਨਾਂ ਬਾਰੇ ਧਿਆਨ ਦਿੰਦੇ ਹਾਂ। ਪ੍ਰਸ਼ਨ ਹੈ ਜੀ ਨੰਬਰ 8, ਲੇਖਕ ਅਨੁਸਾਰ ਵਸਤੂ ਦੇ ਪ੍ਰਗਟਾਵੇ ਲਈ ਕਾਵਿ ਬਿੰਬਾਵਲੀ ਗ੍ਰਹਿਣ ਕਰਦਾ ਹੈ। ਤਾਂ ਰਾਈਟ ਆਂਸਰ ਹੈ ਇਸਦਾ ਆਪਸ਼ਨ ਨੰਬਰ ਸੀ, ਯਥਾਰਥਕ ਪ੍ਰਕਿਰਤਿਕ ਧਰਾਤਲ ਚੋਂ। ਪ੍ਰਸ਼ਨ ਨੰਬਰ 9, ਨਜ਼ਮ ਦਾ ਆਖਰੀ ਬੰਦ ਪਿਆਰ ਦੇ ਕਿਹੜੇ ਭਾਵ ਬੋਧ ਨੂੰ ਪੇਸ਼ ਕਰਦਾ ਹੈ? ਆਖਰੀ ਬੰਦ, ਠੀਕ ਹੈ, ਲਗਭਗ ਇੱਥੋਂ ਦੇਖਦੇ ਹਾਂ। ਮੇਰੇ ਰੋਮ ਰੋਮ ਚੋਂ ਹਰ ਦਮ ਰਹਿੰਦੀ ਏਦਾਂ ਰਵਾਂ ਹੈ ਪਿਆਰ ਕਹਾਣੀ, ਕਿਤੇ ਕਿਤੇ ਜਿਉਂ ਪ੍ਰਭਤਾ ਅੰਦਰ ਸਿਲਿਆ ਸਿਲਿਆ ਪੱਥਰਾਂ ਵਿੱਚੋਂ, ਹੌਲੀ ਹੌਲੀ ਸਿਮਦਾ ਰਹਿੰਦਾ ਕੋਸਾ ਕੋਸਾ ਪਾਣੀ। ਤਾਂ ਇਸਦਾ ਰਾਈਟ ਆਂਸਰ ਹੈ ਜੀ ਆਪਸ਼ਨ ਨੰਬਰ ਏ, ਸਹਿਜ ਸਹਿਜ ਬੋਧ, ਕੁਦਰਤੀ ਰੂਪ ਦੇ ਵਿੱਚ ਜਿਹੜੀ ਉਹਦੀ ਗੱਲ ਕੀਤੀ ਗਈ ਹੈ। ਪ੍ਰਸ਼ਨ ਨੰਬਰ 10, ਥਲ ਸ਼ਬਦ ਦਾ ਸਮਾਨਾਂਤਰ ਹੈ, ਸਮਾਨਾਂਤਰ ਸ਼ਬਦ ਕੀ ਹੈ? ਆਪਸ਼ਨ ਨੰਬਰ ਏ, ਟਿੱਬੇ। ਪ੍ਰਸ਼ਨ ਨੰਬਰ 11, ਲੇਖਕ ਕਵਿਤਾ ਦੇ ਪਹਿਲੇ ਕਾਵਬੰਧ ਵਿੱਚ ਕੀ ਕਹਿਣਾ ਚਾਹੁੰਦਾ ਹੈ? ਤਾਂ ਰਾਈਟ ਆਂਸਰ ਇਸਦਾ ਬਣਦਾ ਹੈ ਕਵਿਤਾ ਦੇ ਅਨੁਸਾਰ ਬੀ, ਪਿਆਰ ਦੀ ਸੰਖੇਪਤਾ ਦੇ ਜਜ਼ਬੇ ਦਾ ਚਿੱਤਰ ਉਲੀਕਦਾ ਹੈ। ਪ੍ਰਸ਼ਨ ਨੰਬਰ 12, ਹੇ ਮੇਰੀ ਸਰਗੀ ਸੁੱਖ ਚੰਨੀਏ, ਸਤਰ ਵਿੱਚ ਕਿਹੜਾ ਅਲੰਕਾਰ ਵਰਤਿਆ ਗਿਆ ਹੈ? ਤਾਂ ਇਸਦਾ ਰਾਈਟ ਆਂਸਰ ਹੈ ਆਪਸ਼ਨ ਨੰਬਰ ਏ, ਰੂਪਕ। ਇਸਦਾ ਪਹਿਚਾਣ ਕੀ ਹੈ ਕਿ ਦੋ ਭਾਵਾਂ ਦੀ ਤੁਲਨਾ ਕੀਤੀ ਜਾਂਦੀ ਹੈ, ਦੋ ਭਾਵਾਂ ਦੀ ਤੁਲਨਾ, ਉਹ ਤੁਲਨਾ ਇਸ ਤਰੀਕੇ ਨਾਲ ਕੀਤੀ ਜਾਂਦੀ ਹੈ ਕਿ ਉਹਨਾਂ ਦਾ ਜਿਹੜਾ ਭਾਵ ਹੈ ਉਹ ਇੱਕ ਮਿੱਕ ਹੋ ਜਾਂਦਾ ਹੈ, ਇੱਕ ਮਿੱਕ ਹੋ ਜਾਂਦਾ ਹੈ। ਠੀਕ ਹੈ, ਹੇ ਮੇਰੀ ਸਰਗੀ ਸੁੱਖ ਚੰਨੀਏ, ਵੀ ਉਹਦਾ ਮਤਲਬ ਹੈ ਕਿ ਉਸਦਾ ਜਿਹੜਾ ਹੈ ਸਰਗੀ ਵਰਗਾ ਉਹਦਾ ਮੁੱਖ ਹੈ। ਵਰਗਾ ਸ਼ਬਦ ਜਿਹੜਾ ਹੈ ਜਦੋਂ ਲੱਗਦੇ ਤਾਂ ਉਦੋਂ ਕਿਹੜਾ ਹੁੰਦਾ ਜੀ? ਉਹ ਉਪਮਾ, ਉਪਮਾ ਅਲੰਕਾਰ ਹੁੰਦਾ। ਤਾਂ ਇਸਦੇ ਵਿੱਚ ਵਰਗਾ ਸ਼ਬਦ ਨਹੀਂ ਹੈ, ਉਸ ਭਾਵਨਾ ਨੂੰ ਇਕਮ ਕੀਤਾ ਗਿਆ ਸ਼ਬਦਾਂ ਦੇ ਵਿੱਚ ਹੀ। ਇਸਦਾ ਰਾਈਟ ਆਂਸਰ ਬਣਦਾ ਹੈ ਇਹ ਰੂਪਕ। ਜੇ ਇਸ ਤਰੀਕੇ ਨਾਲ ਹੁੰਦਾ ਕਿ ਹੇ ਮੇਰੀ ਸਰਗੀ ਦੇ ਰੂਪ ਵਰਗੀ ਸੁੱਖ ਚੰਨੀ, ਵਰਗਾ ਸ਼ਬਦ ਆ ਜਾਂਦਾ, ਫਿਰ ਹੁੰਦਾ ਉਹ ਉਪਮਾ ਅਲੰਕਾਰ। ਤਾਂ ਜਿਸ ਦੇ ਵਿੱਚ ਵਾਚਕ ਸ਼ਬਦ ਹੁੰਦਾ ਹੈ ਵਰਗਾ, ਵਾਂਗੂ, ਜਿਵੇਂ ਆਦਿ, ਤਾਂ ਉਹ ਉਪਮਾ ਅਲੰਕਾਰ ਹੁੰਦਾ ਹੈ। ਉਪਮਾ ਅਲੰਕਾਰ ਦੇ ਵਿੱਚ ਵੀ ਦੋ ਭਾਵਾਂ ਦੀ ਤੁਲਨਾ ਕੀਤੀ ਜਾਂਦੀ ਹੈ, ਪਰੰਤੂ ਉਸਦੇ ਵਿੱਚ ਵਾਚਕ ਸ਼ਬਦ ਹੁੰਦਾ ਹੈ। ਪਰੰਤੂ ਰੂਪਕ ਦੇ ਵਿੱਚ ਦੋ ਭਾਵਾਂ ਦੀ ਤੁਲਨਾ ਕੀਤੀ ਜਾਂਦੀ ਹੈ, ਪਰੰਤੂ ਉਸਦੇ ਵਿੱਚ ਰੂਪਕ ਸ਼ਬਦ ਦਾ ਜਿਹੜਾ ਹੈ ਜਿਹੜਾ ਵਾਚਕ ਸ਼ਬਦ ਹੈ ਵਰਗਾ ਵਾਂਗੂ ਜਿਵੇਂ ਉਹ ਨਹੀਂ ਲੱਗਿਆ ਹੁੰਦਾ, ਸ਼ਬਦਾਂ ਦੇ ਵਿੱਚ ਹੀ ਭਾਵਾਂ ਦੀ ਇਕਮਿਕਤਾ ਨੂੰ ਪੇਸ਼ ਕੀਤਾ ਜਾਂਦਾ ਹੈ। ਪ੍ਰਸ਼ਨ ਨੰਬਰ 13, ਕਾਹਦਾ ਮਾਣ ਕਰੇ ਕੋਈ ਦਿਲ ਤੇ ਫਸ ਜਾਵੇ ਫੁੱਟ ਜਾਵੇ, ਕਾਵਿ ਸਤਰਾਂ ਵਿੱਚ ਲੇਖਕ ਆਪਣੇ ਇਸ਼ਕ ਦੀ ਸਿੱਧਤ ਕੀ ਪੇਸ਼ ਕਰਦਾ ਹੈ? ਤਾਂ ਰਾਈਟ ਆਂਸਰ ਬਣਦਾ ਹੈ ਇਸਦਾ ਡੀ, ਖੜੋਤ ਦੀ ਸਥਿਤੀ ਨੂੰ ਸਿਰਜਦਾ ਹੈ। ਪ੍ਰਸ਼ਨ ਨੰਬਰ 14, ਟੁੱਟੇ ਹੋਏ ਛੱਪੜ ਦੇ ਉੱਤੇ ਅੱਗੇ ਤੇ ਚੁੱਕਿਆ ਹੋਵੇ ਕਾਵਿ ਸਤਰਾਂ ਦੇ ਬਹਾਨੇ, ਕਵੀ ਨੇ ਕੀ ਗੱਲ ਕੀਤੀ ਹੈ? ਕਵਿਤਾ ਨੂੰ ਪੜ੍ਹਦਿਆਂ ਧਿਆਨ ਨਾਲ, ਤਾਂ ਉਸਦਾ ਜਿਹੜਾ ਉੱਤਰ ਬਣਦਾ ਹੈ ਆਪਸ਼ਨ ਨੰਬਰ ਸੀ, ਪਿਆਰ ਦੀ ਚਿਣ ਗ੍ਰਾਹੀ ਆਰਥਿਕ ਖੁਸ਼ਹਾਲੀ ਵੱਲ ਸੰਕੇਤ ਕੀਤਾ ਹੈ। ਇੱਥੇ ਖਸਤਾਹਾਲੀ, ਸੋਰੀ, ਖਸਤਾਹਾਲੀ ਮਤਲਬ ਉਹਦੀ ਨਾਜ਼ੁਕ ਸਥਿਤੀ ਜਾਂ ਉਹਦੀ ਨੈਗੇਟਿਵਿਟੀ ਦੀ ਗੱਲ ਕਰਦਾ ਹੈ, ਖਸਤਾਹਾਲੀ ਵੱਲ ਸੰਕੇਤ ਕਰਦਾ ਹੈ। ਪ੍ਰਸ਼ਨ ਨੰਬਰ 15, ਕਵਿਤਾ ਵਿੱਚ ਲੇਖਕ ਖਿਆਲ ਦੀ ਗੁਣਤੀ ਸਮੇਂ ਵਿਸ਼ੇਸ਼ ਨੁਕਤੇ ਤੇ ਜ਼ੋਰ ਦਿੰਦਾ ਹੈ। ਇਸਦਾ ਰਾਈਟ ਆਂਸਰ ਬਣਦਾ ਹੈ ਇਹ, ਵਿਚਾਰ ਦੀ ਵਿਗਿਆਨਿਕਤਾ ਅਤੇ ਪ੍ਰਗਟਾਵੇ ਦੀ ਰਸਿਕਤਾ ਦਾ ਸੰਯੋਗ। ਅੱਗੇ ਪ੍ਰਸ਼ਨ ਨੰਬਰ 16 ਤੋਂ ਪੈਡਾਗੋਗੀ ਨਾਲ ਸੰਬੰਧਿਤ ਜਿਹੜੇ ਪ੍ਰਸ਼ਨ ਹੈ, ਪੈਡਾਗੋਗੀ ਦਾ ਅਰਥ ਹੈ
कि स्टडी ऑफ टीचिंग अध्यापन की सिक्ख्या उस अध्यापन का खेत्र जो काफ़ी व्डा है उस नाल संबंधित काफ़ी सारे टॉपिक आपको क्लीयर करने पेंदे है। ठीक है, फिर जाके अपने जो 15 नंबर जी पैडागोजी होंगी है 15 नंबर आप वधिया तरीके हासिल कर सकते हैं। तो देखते हैं प्रश्न नंबर 16, रजिस्टर संबंधित है विशेष अनुशासन की शब्दावली विषय में इस्तेमाल होने वाली सारिया किस्म के वाकों हर किस्म की पढ़ाई नाल मुलांकन का रिकॉर्ड रखना नाल। तो इसका राइट आंसर बनता है ए, विशेष अनुशासन की शब्दावली नाल, जिमें कि बैंकिंग है, बैंकिंग, रेलवे जां होर कोई भी डिपार्टमेंट है, अलग अलग डिपार्टमेंट की अलग अलग जिहड़ी है शब्दावली हुंदी है उसनूं आपां रजिस्टर कहिंदे हां। प्रश्न नंबर 17, एनसीएफ 2005 दे अनुसार भाषा सिक्ख्या की है? तो इसका राइट देखते आंसर, विद्यार्थियों के उच्चारण अते लगा दे सुधार ते ज्यादा बल दिंदी है, विद्यार्थियों नूं पाठ पुस्तक का अखर अखर याद करन ते बल दिंदी है, विद्यार्थियों की क्रियाशीलता क्रियाशील सहभागता ते बल दिंदी है, विद्यार्थियों के लिखण ते वध बल दिंदी है। तो यह सारा जिहड़ा है एनसीएफ 2005 उस तो बाद 2009 आया, तो यह जिहड़ा है सिक्ख्या नाल संबंधित एक तरह का जिहड़ा है बहुत वड्डा जिहड़ा लिखती रूप हुंदा है, खरड़ा उहनूं आपां कह सकदे हैं। ठीक है, ड्राफ्टिंग एक सिक्ख्या के उपर की नियम आदि होने चाहिए, तो पूरा यह जिहड़ा चैप्टर पढ़ के ही बहुत सारिया गल्लां नूं समझ आउंदी है। तो इसका राइट आंसर बनता है सी, विद्यार्थियों की क्रियाशील सहभागता ते बल दिंदी है कि बच्चे भाषा नूं सिखदे हुए वध तों वध उस नाल जुड़ियां हुई गतिविधियां क्रियात्मक रूप नाल जां विवहारिक रूप नाल उस दे विच सहायता जां उस दे विच अपना भाग लवे। प्रश्न नंबर 18, भाषा साहित्य सिक्ख्या का मुख उद्देश्य की है? विद्यार्थियों की भाषाई योग्यतावां का विकास करना, विद्यार्थियों विच साहित्यिक कौशलों का विकास करना, उपरोक्त एक अते दो दोवें पाठ पुस्तकों के पाठों नूं चंगी तरह याद करना। तो इसका राइट आंसर बनता है ऑप्शन नंबर सी, उपरोक्त एक अते दो दोवें जी, जिवें कि विद्यार्थियों की भाषाई योग्यतावां का विकास करना हुंदा है और साहित्यिक कौशलों का भी विकास करना हुंदा है। जिवें साहित्य कौशल जिवें आपां गल करिए कि भाव कल्पना विचार शैली इन्हां नाल भी बच्चे नूं जोड़ना चाहिए और उन्हां दा विकास करना चाहिए और बच्चे नूं रचनात्मक तौर पर उन्हां दी जिहड़ी योग्यता का विकास किया जाए। प्रश्न नंबर 19, आगमन विधि द्वारा व्याकरण सिक्ख्या की तरतीब है? देखते हैं, पहला विश्लेषण किया जाता है, फिर सुधारीकरण, फिर नियमीकरण, उस तो बाद उदाहरण जी। तो यह नैगेटिव हो गया, आगमन होंगे उदाहरण तो नियमों वाल जाता है, तो उसके दौरान भी कुछ क्रियावान होंगे देखते हैं कि उदाहरण, फिर सुधारीकरण, फिर नियमीकरण, फिर विश्लेषण। नहीं जी, विश्लेषण तो पहला आता है, नियमीकरण, उदाहरण, विश्लेषण, सुधारीकरण, नहीं तो नियम पहला आ गया। फिर ऑप्शन नंबर डी बचता है अपने को, देखते हैं उदाहरण, फिर विश्लेषण किया जाता है, फिर सुधारीकरण किया जाता है जी, फिर उस तो बाद बच्चों नियमों वाल लैके जाता है। तो ऑप्शन नंबर इसका डी राइट आंसर बनता है, उदाहरणों के नाल उस तत्थ विश्लेषण किया जाता है कि सही है कि गलत है, फिर उस दी जिहड़ी भावना है वह बच्चों की भावना नाल जुड़ी जाती है, सुधारीकरण किया जाता है, फिर उन्होंने नियम जड़ा बारे दसाया जाता है। मान लो बच्चों की है नाम करवाना है, तो बच्चे पहला पूछा जाए कि नाम किसका है, किसी मान लो टीचर का नाम पूछता टीचर अपना भी मेरा नाम की है, फिर बच्चे पूछता है कि जिस बिल्डिंग के आप पढ़ रहे हैं उसका नाम की है, बच्चे कहेंगे स्कूल, फिर प्रश्न किया जाता है कि बच्चों जिस थान के उपर तुम अपने पेरेंट्स नाल रहने हो उस थान का नाम की है, बच्चे कहेंगे घर। तो यह हो गया जी उदाहरण। ठीक है, उदाहरण देंदे हुए उन्हों का विश्लेषण करते हुए फिर उन्होंने नियमों तक पहुँचाने की कोशिश की जाती है, फिर कहा जाता है कि ये जेडे नाम है
ਠੀਕ ਹੈ, ਵਿਅਕਤੀ ਦੇ ਨਾਮ, ਸਥਾਨ ਦੇ ਨਾਮ, ਭਾਵ ਦੇ ਨਾਮ ਜਾਂ ਵਸਤੂ ਦੇ ਨਾਮ, ਉਹਨਾਂ ਨੂੰ ਵਿਆਕਰਣਿਕ ਰੂਪ ਦੇ ਵਿੱਚ ਨਾਮ ਕਿਹਾ ਜਾਂਦਾ ਹੈ। ਇਸ ਤਰੀਕੇ ਨਾਲ ਜਿਹੜੀ ਆਗਮਨ ਵਿਧੀ ਦੁਆਰਾ ਪੜ੍ਹਾਇਆ ਜਾਂਦਾ ਹੈ ਜੀ। ਪ੍ਰਸ਼ਨ ਨੰਬਰ 20, ਜੀਵਨ ਨਾਲ ਜੋੜਨ ਦਾ ਸਿਧਾਂਤ ਭਾਸ਼ਾਈ ਸਿੱਖਣ ਦੇ ਤਹਿਤ ਸੰਕੇਤ ਕਰਦਾ ਹੈ ਕਿ ਕਿਸ ਤਰੀਕੇ ਦਾ ਹੋਵੇ। ਜੀਵਨ ਨਾਲ ਜੋੜਨ ਦਾ ਸਿਧਾਂਤ, ਦੂਜਿਆਂ ਦੇ ਜੀਵਨ ਦਾ ਸਵਾਂਗ ਉਤਾਰਨਾ, ਮਤਲਬ ਹੂ ਜਿਵੇਂ ਹੈ ਉਸੇ ਤਰੀਕੇ ਨਾਲ ਉਹਨੂੰ ਆਪਣੇ ਜੀਵਨ ਦੇ ਵਿੱਚ ਕਰਨਾ ਜੀ, ਤਾਂ ਐਜ਼ ਇਟ ਇਜ਼ ਇਹ ਨਹੀਂ ਕੀਤਾ ਜਾ ਸਕਦਾ। ਭਾਸ਼ਾ ਵਰਤਾਓ ਦਾ ਜੀਵਨ ਵਿੱਚ ਅਭਿਆਸ ਕਰਨਾ, ਭਾਸ਼ਾ ਸਿੱਖਣ ਦੀ ਅਭਿਆਸ ਪ੍ਰਕਿਰਿਆ ਵਿੱਚ ਜੀਵਨ ਦੀਆਂ ਪ੍ਰਸਥਿਤੀਆਂ ਦਾ ਲੋੜ ਅਨੁਸਾਰ ਪ੍ਰਯੋਗ ਕਰਨਾ। ਅੱਗੇ ਦੇਖਦੇ ਹਾਂ, ਭਾਸ਼ਾ ਸਿੱਖਣ ਦੀ ਅਭਿਆਸ ਪ੍ਰਕਿਰਿਆ ਵਿੱਚ ਜਮਾਤੀਆਂ ਦੀ ਜੀਵਨ ਪ੍ਰਸਥਿਤੀਆਂ ਤੇ ਟਿੱਪਣੀ ਕਰਨਾ। ਤਾਂ ਇਸਦਾ ਰਾਈਟ ਆਂਸਰ ਬਣਦਾ ਹੈ ਆਪਸ਼ਨ ਨੰਬਰ ਸੀ, ਭਾਸ਼ਾ ਸਿੱਖਣ ਦੀ ਅਭਿਆਸ ਪ੍ਰਕਿਰਿਆ ਵਿੱਚ ਜੀਵਨ ਦੀਆਂ ਪ੍ਰਸਥਿਤੀਆਂ, ਹਰ ਸਥਿਤੀ ਦੇ ਵਿੱਚ ਜੀਵਨ ਦੀ ਲੋੜ ਦੇ ਅਨੁਸਾਰ ਭਾਸ਼ਾ ਦਾ ਪ੍ਰਯੋਗ ਕੀਤਾ ਜਾਵੇ। ਪ੍ਰਸ਼ਨ ਨੰਬਰ 21 ਦੇਖਦੇ ਹਾਂ, ਅਧਿਆਪਕਾ ਜਮਾਤ ਵਿੱਚ ਪੜ੍ਹਾਉਣ ਤੋਂ ਪਹਿਲਾਂ ਇੱਕ ਉਦਾਹਰਣ ਦਿੰਦੀ ਹੈ, ਫਿਰ ਵਿਸ਼ਲੇਸ਼ਣ ਨਾਲ ਨਿਯਮ ਕਰਵਾਉਂਦੀ ਹੈ, ਉਸਦੀ ਇਸ ਸਿਖਲਾਈ ਵਿਧੀ ਕਿਹੜੀ ਹੈ? ਪਹਿਲਾਂ ਉਦਾਹਰਣ ਕਰਵਾਉਂਦੀ ਹੈ, ਉਦਾਹਰਣਾਂ ਦੇ ਸਹਾਰੇ ਨਾਲ ਫਿਰ ਵਿਸ਼ਲੇਸ਼ਣ ਕਰਦੀ ਹੋਈ ਉਹ ਨਿਯਮਾਂ ਤੱਕ ਪਹੁੰਚਦੀ ਹੈ। ਤਾਂ ਪਿੱਛੇ ਵੀ ਇਸਦਾ ਆਪਾਂ ਕਰ ਚੁੱਕੇ ਹਾਂ ਪ੍ਰਸ਼ਨ, ਤਾਂ ਇਸਦਾ ਰਾਈਟ ਆਂਸਰ ਬਣਦਾ ਹੈ ਜੀ ਆਗਮਨ ਵਿਧੀ। ਪਹਿਲਾਂ ਉਦਾਹਰਣ, ਫਿਰ ਨਿਯਮਾਂ ਵੱਲ ਪਹੁੰਚਾਇਆ ਜਾਂਦਾ ਹੈ, ਉਹ ਹੈ ਜੀ ਆਗਮਨ ਵਿਧੀ। ਔਰ ਨਿਗਮਨ ਵਿਧੀ ਕੀ ਹੁੰਦੀ ਹੈ? ਪਹਿਲਾਂ ਨਿਯਮ ਕਰਵਾਏ ਜਾਂਦੇ ਹੈ, ਬੱਚੇ ਨੂੰ ਰੱਟਾ ਲਵਾਇਆ ਜਾਂਦਾ ਹੈ, ਬੱਚਿਆਂ ਦਾ ਨੂੰ ਸਿਧਾਂਤਕ ਰੂਪ ਦੇ ਵਿੱਚ ਪੜ੍ਹਾਇਆ ਜਾਂਦਾ ਹੈ, ਨਿਯਮਾਂ ਨੂੰ, ਫਿਰ ਉਸ ਤੋਂ ਬਾਅਦ ਉਦਾਹਰਣਾਂ। ਠੀਕ ਹੈ, ਇਹ ਜਿਵੇਂ ਲਕੀਰ ਦਾ ਫਕੀਰ ਬਣਾਇਆ ਜਾਂਦਾ ਹੈ, ਬੱਚੇ ਨੂੰ ਨਿਯਮਾਂ ਦੇ ਕਿਸਮਾਂ ਦੇ ਰੱਟੇ ਲਵਾਏ ਜਾਂਦੇ ਹੈ, ਉਹ ਆ ਗਈ ਨਿਗਮਨ ਵਿਧੀ। ਤਾਂ 21 ਦਾ ਰਾਈਟ ਆਂਸਰ ਬਣਦਾ ਹੈ ਇਹ ਆਗਮਨ ਵਿਧੀ। ਪ੍ਰਸ਼ਨ ਨੰਬਰ 22, ਸਫਲ ਉਪਚਾਰਾਤਮਕ ਸਿਖਲਾਈ ਲਈ ਕੀ ਜ਼ਰੂਰੀ ਹੈ? ਉਪਚਾਰਕ ਸਿੱਖਣ ਸਮੱਗਰੀ ਦੀ ਉਪਲਬਧੀ ਹੈ, ਭਾਸ਼ਾਈ ਨਿਯਮਾਂ ਦੀ ਜਾਣਕਾਰੀ ਹੈ, ਬੱਚਿਆਂ ਦੇ ਮਾਂ ਪਿਓ ਦਾ ਸਹਿਯੋਗ, ਸਮੱਸਿਆ ਦੇ ਕਾਰਨਾਂ ਦੀ ਸਹੀ ਪਹਿਚਾਣ। ਤਾਂ ਇਸਦਾ ਰਾਈਟ ਆਂਸਰ ਬਣਦਾ ਹੈ ਆਪਸ਼ਨ ਨੰਬਰ ਡੀ, ਸਮੱਸਿਆ ਦੇ ਕਾਰਨਾਂ ਦੀ ਸਹੀ ਪਹਿਚਾਣ। ਪ੍ਰਸ਼ਨ ਨੰਬਰ 23, ਭਾਸ਼ਣ ਤੇ ਲੇਖਣ ਵਿੱਚ ਕਿਹੜਾ ਬੁਨਿਆਦੀ ਫਰਕ ਹੈ, ਅੰਤਰ ਹੈ? ਲਿਖਤੀ ਭਾਸ਼ਾ ਦੀ ਸੁਚੇਤ ਹੋ ਕੇ ਨਿਗਰਾਨੀ ਨਹੀਂ ਕੀਤੀ ਜਾ ਸਕਦੀ। ਬੋਲੀ ਜਾਣ ਵਾਲੀ ਭਾਸ਼ਾ ਕੁਦਰਤੀ ਤੌਰ ਤੇ ਜ਼ਿਆਦਾ ਅਸਥਾਈ ਹੁੰਦੀ ਹੈ, ਬੋਲੀ ਜਾਣ ਵਾਲੀ ਭਾਸ਼ਾ ਜ਼ਿਆਦਾ ਤੇਜ਼ੀ ਨਾਲ ਬਦਲਦੀ ਨਹੀਂ ਹੈ, ਲਿਖਤੀ ਭਾਸ਼ਾ ਤੇਜ਼ੀ ਨਾਲ ਬਦਲਦੀ ਹੈ। ਤਾਂ ਇਸਦਾ ਰਾਈਟ ਆਂਸਰ ਬਣਦਾ ਹੈ ਆਪਸ਼ਨ ਨੰਬਰ ਬੀ, ਬੋਲੀ ਜਾਣ ਵਾਲੀ ਭਾਸ਼ਾ ਕੁਦਰਤੀ ਤੌਰ ਤੇ ਜ਼ਿਆਦਾ ਅਸਥਾਈ ਹੈ। ਪ੍ਰਸ਼ਨ ਨੰਬਰ 24 ਦੇਖਦੇ ਹਾਂ, ਭਾਸ਼ਾ ਪ੍ਰਾਪਤੀ ਅਤੇ ਭਾਸ਼ਾ ਸਿੱਖਿਆ ਵਿੱਚ ਮੁੱਖ ਅੰਤਰ ਕੀ ਹੈ? ਤਾਂ ਭਾਸ਼ਾ ਪ੍ਰਾਪਤੀ ਨੂੰ ਹੋਰ ਵੀ ਕੀ ਨਾਮ ਦਿੱਤਾ ਜਾਂਦਾ ਹੈ? ਗ੍ਰਹਿਣਸ਼ੀਲਤਾ। ਜਾਂ ਅਰਜਨ ਕਰਨਾ, ਜਾਂ ਅਖਤਿਆਰ ਕਰਨਾ। ਤਾਂ ਇਹਨਾਂ ਦਾ ਸੇਮ ਕੰਸੈਪਟ ਹੈ ਜੀ, ਭਾਸ਼ਾ ਦੀ ਪ੍ਰਾਪਤੀ, ਗ੍ਰਹਿਣਸ਼ੀਲਤਾ, ਅਰਜਨ ਕਰਨਾ ਅਤੇ ਅਖਤਿਆਰ ਕਰਨਾ। ਜਦੋਂ ਬੱਚਾ ਆਪਣੀ ਮਾਤਰ ਭਾਸ਼ਾ ਸਿੱਖ ਰਿਹਾ ਹੁੰਦਾ ਹੈ, ਤਾਂ ਆਪਣੇ ਪਰਿਵਾਰ ਦੇ ਵਿੱਚ ਰਹਿ ਕੇ, ਕੁਦਰਤੀ ਵਾਤਾਵਰਨ ਦੇ ਵਿੱਚ ਰਹਿ ਕੇ ਉਹ ਭਾਸ਼ਾ ਨੂੰ ਸਿੱਖ ਰਿਹਾ ਹੁੰਦਾ ਹੈ, ਔਰ ਹੱਸਦਾ ਖੇਡਦਾ ਨੱਚਦਾ ਟੱਪਦਾ ਬੜੀ ਹੀ ਸਹਿਜ ਸੁਭਾਵਿਕ ਦੇ ਨਾਲ ਉਹ ਬੱਚਾ ਸਿੱਖ ਜਾਂਦਾ ਹੈ ਜੀ। ਜਦੋਂ ਬੱਚਾ ਸਕੂਲ ਦੇ ਵਿੱਚ ਆ ਜਾਂਦਾ ਹੈ, ਉਦੋਂ ਭਾਸ਼ਾ ਨੂੰ ਸਿੱਖ ਰਿਹਾ ਹੁੰਦਾ ਹੈ, ਸਕੂਲ ਦੇ ਵਿੱਚ ਆ ਜਾਂਦਾ ਹੈ ਬੱਚਾ, ਤਾਂ ਉਦੋਂ ਭਾਸ਼ਾ ਨੂੰ ਕਿਵੇਂ ਸਿੱਖਦਾ ਹੈ ਜੀ? ਅਧਿਆਪਕ ਦੇ ਮਾਧਿਅਮ ਨਾਲ, ਅਧਿਆਪਕ ਦੇ ਮਾਧਿਅਮ ਨਾਲ ਸਿਧਾਂਤਾਂ, ਨਿਯਮਾਂ, ਪ੍ਰਯੋਗਾਂ, ਅਨੁਭਵਾਂ, ਗਿਆਨ, ਕੌਸ਼ਲਾਂ ਆਦਿ ਨੂੰ ਪ੍ਰਾਪਤ ਕਰਦਾ ਹੋਇਆ ਦੂਸਰੀ ਭਾਸ਼ਾ ਸਿੱਖਦਾ ਹੈ ਜੀ। ਠੀਕ ਹੈ, ਜਦੋਂ ਸਕੂਲ ਦੇ ਵਿੱਚ ਸਿੱਖਦਾ ਹੈ, ਤਾਂ ਇਹ ਦੋਵਾਂ ਗੱਲ ਆ ਗਈ ਜੀ, ਭਾਸ਼ਾ ਦੀ ਪ੍ਰਾਪਤੀ ਕੀ ਆ ਗਈ? ਮਾਤਰ ਭਾਸ਼ਾ ਨਾਲ ਜੁੜੀ ਹੋਈ ਹੈ, ਤੇ ਭਾਸ਼ਾ ਸਿੱਖਣਾ ਕੀ ਹੈ? ਸਕੂਲ ਦੇ ਵਿੱਚ ਜਾਂ ਦੂਜੀ ਭਾਸ਼ਾ ਪੰਜਾਬੀ ਦੀ। ਮਾਤਰ ਭਾਸ਼ਾ ਬੱਚੇ ਦੀ ਕੋਈ ਵੀ ਹੋ ਸਕਦੀ ਹੈ,
ਚਾਹੇ ਉਹ ਪੰਜਾਬੀ ਹੈ, ਹਿੰਦੀ ਹੈ, ਅੰਗਰੇਜ਼ੀ ਹੈ ਜਾਂ ਕੋਈ ਹੋਰ ਹੈ। ਤਾਂ ਇਸ ਦੇ ਵਿੱਚ ਦੋਵਾਂ ਦੇ ਵਿੱਚ ਅੰਤਰ ਕੀ ਹੈ? ਭਾਸ਼ਾ ਦੀ ਜਟਿਲਤਾ ਦਾ, ਸ਼ਬਦਾਂ ਵਾਕਾਂ ਦੇ ਅਰਥ ਦਾ, ਸਹਿਜਤਾ ਅਤੇ ਸੁਭਾਵਿਕਤਾ ਦਾ, ਭਾਸ਼ਾਈ ਸਮੱਗਰੀ ਦਾ। ਇਸਦਾ ਰਾਈਟ ਆਂਸਰ ਬਣਦਾ ਹੈ ਸੀ ਆਪਸ਼ਨ, ਸਹਿਜਤਾ ਅਤੇ ਸੁਭਾਵਿਕਤਾ ਦਾ। ਪ੍ਰਸ਼ਨ ਨੰਬਰ 25, ਪਾਠ ਪੁਸਤਕਾਂ ਮਹੱਤਵਪੂਰਨ ਹਨ ਕਿਸ ਲਈ? ਕਿਉਂਕਿ ਇਹ ਮਹੱਤਵਪੂਰਨ ਤੱਥਾਂ ਦਾ ਸੰਕਲਨ ਨਹੀਂ ਹਨ, ਸੰਕਲਨ ਹੀ ਹਨ। ਕਿਉਂਕਿ ਇਹ ਵਿਦਿਆਰਥੀਆਂ ਨੂੰ ਆਪਣੇ ਆਲੇ ਦੁਆਲੇ ਦੀ ਪੜਚੋਲ ਦਾ ਅਵਸਰ ਪ੍ਰਦਾਨ ਕਰਦੀਆਂ ਹਨ, ਕਿਉਂਕਿ ਇਹ ਕਵਿਤਾ, ਕਹਾਣੀ ਅਤੇ ਮਾਧਿਅਮ ਰਾਹੀਂ ਮਨੋਰੰਜਨ ਕਰਦੀਆਂ ਹਨ, ਕਿਉਂਕਿ ਇਹ ਪ੍ਰੀਖਿਆ ਦੀ ਦ੍ਰਿਸ਼ਟੀ ਤੋਂ ਮਹੱਤਵਪੂਰਨ ਹਨ। ਤਾਂ ਇਸਦਾ ਰਾਈਟ ਆਂਸਰ ਬਣਦਾ ਹੈ ਆਪਸ਼ਨ ਨੰਬਰ ਬੀ, ਕਿਉਂਕਿ ਇਹ ਵਿਦਿਆਰਥੀਆਂ ਨੂੰ ਆਪਣੇ ਆਲੇ ਦੁਆਲੇ ਦੀ ਪੜਚੋਲ ਦਾ ਅਵਸਰ ਪ੍ਰਦਾਨ ਕਰਦੀਆਂ ਹਨ, ਆਪਣੇ ਆਲੇ ਦੁਆਲੇ ਨੂੰ ਸਮਝਣ ਜੋ ਸਹੀ ਹੈ ਜਾਂ ਗਲਤ ਹੈ, ਉਹਦੇ ਵਿੱਚ ਕੁਛ ਕਮੀ ਹੈ ਜਾਂ ਕੁਛ ਉਹਦੇ ਵਿੱਚ ਕੁਝ ਪੋਜ਼ਿਟਿਵ ਪੁਆਇੰਟ ਹੈ। ਪ੍ਰਸ਼ਨ ਨੰਬਰ 26, ਬੱਚੇ ਵਿੱਚ ਭਾਸ਼ਾ ਦਾ ਵਿਕਾਸ ਕਿਸ ਤਰੀਕੇ ਨਾਲ ਹੁੰਦਾ ਹੈ? ਆਪਸ਼ਨ ਨੰਬਰ ਏ, ਕੁਝ ਹੱਦ ਤੱਕ ਜਨਮ ਤੋਂ ਹੀ ਹੁੰਦਾ ਹੈ, ਸਮਾਜਿਕ ਸੱਭਿਆਚਾਰਕ ਸੰਦਰਭਾਂ ਨਾਲ ਹੁੰਦਾ ਹੈ, ਸਿਰਫ ਵਿਕਸਿਤ ਸ਼ਬਦ ਭੰਡਾਰ ਨਾਲ ਹੁੰਦਾ ਹੈ, ਉਪਰੋਕਤ ਇੱਕ ਅਤੇ ਦੋਵੇਂ ਤਰੀਕੇ ਨਾਲ। ਤਾਂ ਇਸਦਾ ਰਾਈਟ ਆਂਸਰ ਬਣਦਾ ਹੈ ਡੀ, ਏ ਅਤੇ ਦੋ, ਕੁਝ ਹੱਦ ਤੱਕ ਜਨਮ ਤੋਂ ਹੀ ਹੁੰਦਾ ਹੈ, ਸਮਾਜਿਕ ਸੱਭਿਆਚਾਰਕ ਸੰਦਰਭਾਂ ਨਾਲ ਹੁੰਦਾ ਹੈ। ਤਾਂ ਰਾਈਟ ਆਂਸਰ ਬਣਦਾ ਹੈ ਇਸਦਾ ਡੀ। ਪ੍ਰਸ਼ਨ ਨੰਬਰ 27, ਭਾਸ਼ਾ ਸੰਬੰਧੀ ਕਿਹੜਾ ਕਥਨ ਦਰੁਸਤ ਹੈ? ਭਾਸ਼ਾ ਸਮਾਜ ਤੋਂ ਬਾਹਰ ਮੌਜੂਦ ਅਤੇ ਵਿਕਸਿਤ ਨਹੀਂ ਹੋ ਸਕਦੀ, ਬਿਲਕੁਲ ਠੀਕ ਹੈ। ਅੱਗੇ ਦੇਖਦੇ ਹਾਂ, ਭਾਸ਼ਾ ਸਿਰਫ ਜਮਾਤ ਵਿੱਚ ਹੀ ਪ੍ਰਾਪਤ ਕੀਤੀ ਜਾ ਸਕਦੀ ਹੈ, ਸਾਰੀਆਂ ਭਾਸ਼ਾਵਾਂ ਇੱਕੋ ਲਿਪੀ ਵਿੱਚ ਨਹੀਂ ਲਿਖੀਆਂ ਜਾ ਸਕਦੀਆਂ, ਭਾਸ਼ਾ ਦਾ ਸਮਾਜ ਅਤੇ ਸੱਭਿਆਚਾਰ ਨਾਲ ਕੋਈ ਰਿਸ਼ਤਾ ਨਹੀਂ ਹੈ। ਤਾਂ ਦਰੁਸਤ ਜਿਹੜਾ ਹੈ ਆਪਸ਼ਨ ਨੰਬਰ ਏ, ਇਹ ਭਾਸ਼ਾ ਸਮਾਜ ਤੋਂ ਬਾਹਰ ਮੌਜੂਦ ਅਤੇ ਵਿਕਸਿਤ ਨਹੀਂ ਹੋ ਸਕਦੀ, ਠੀਕ ਹੈ। ਜਦੋਂ ਆਪਾਂ ਭਾਸ਼ਾ ਬੱਚਾ ਸਿੱਖਦਾ ਹੈ ਉਹ ਸਮਾਜ ਦੇ ਵਿੱਚ ਹੀ ਰਹਿ ਕੇ ਸਿੱਖਦਾ ਹੈ, ਪਰਿਵਾਰ ਦੁਆਰਾ ਸਿੱਖਦਾ ਹੈ, ਫਿਰ ਉਸ ਤੋਂ ਬਾਅਦ ਬੱਚਾ ਸਕੂਲ ਦੇ ਵਿੱਚ ਆ ਜਾਂਦਾ ਹੈ, ਸਕੂਲ ਤੋਂ ਬਾਅਦ ਕਾਲਜ ਜਾਂ ਫਿਰ ਆਪਣੇ ਜਿਹੜੇ ਹੈ ਕਿੱਤੇ ਦੇ ਵਿੱਚ ਆ ਜਾਂਦਾ ਹੈ, ਠੀਕ ਹੈ। ਉਹ ਭਾਸ਼ਾ ਦਾ ਪ੍ਰਯੋਗ ਕਰਦਾ ਹੈ, ਸਾਰੀਆਂ ਆਪਣੇ ਗਤੀਵਿਧੀਆਂ ਨੂੰ ਸਫਲ ਬਣਾਉਣ ਦੀ ਕੋਸ਼ਿਸ਼ ਕਰਦਾ ਹੈ। ਜੇ ਉਸਨੂੰ ਸਮਾਜ ਤੋਂ ਬਾਹਰ ਰੱਖਿਆ ਜਾਵੇ, ਜਿਵੇਂ ਜੰਗਲ ਹੈ, ਪਰਬਤ, ਸਮੁੰਦਰ ਆਦਿ, ਤਾਂ ਇੱਥੇ ਜਦੋਂ ਕੋਈ ਵਿਅਕਤੀ ਰਹਿ ਰਹੇਗਾ ਹੀ ਨਹੀਂ, ਤਾਂ ਉਹਨਾਂ ਦਾ ਭਾਸ਼ਾ ਦਾ ਵਿਕਾਸ ਕਿਸ ਤਰੀਕੇ ਨਾਲ ਕੀਤਾ ਜਾ ਸਕਦਾ ਹੈ? ਤਾਂ ਸਮਾਜ ਦੇ ਵਿੱਚ ਹੀ ਰਹਿ ਕੇ ਭਾਸ਼ਾ ਦੀ ਹੋਂਦ ਹੈ ਔਰ ਇਹ ਵਿਕਸਿਤ ਹੋ ਸਕਦੀ ਹੈ। ਪ੍ਰਸ਼ਨ ਨੰਬਰ 28, ਕਵਿਤਾ, ਵਾਰਤਕ ਅਤੇ ਨਾਟਕ ਨੂੰ ਉੱਚ ਜਮਾਤਾਂ ਵਿੱਚ ਪੜਾਉਣ ਦਾ ਮੂਲ ਮਨੋਰਥ ਕੀ ਹੈ? ਉਸਦਾ ਮੁੱਖ ਉਦੇਸ਼ ਕੀ ਹੈ? ਕੇਵਲ ਸਾਹਿਤਕ ਵਿਧਾਵਾਂ ਨਾਲ ਜਾਣ ਪਹਿਚਾਣ ਕਰਾਉਣਾ, ਇੱਥੇ ਵਿਧਾਵਾਂ ਹੈ, ਵਿਧਾਵਾਂ ਵਿਦਿਆਰਥੀਆਂ ਨੂੰ ਵਧੀਆ ਲੇਖਣ ਲੇਖਕ ਬਣਾਉਣਾ, ਸਾਹਿਤ ਪੜਾਉਣ ਦੀ ਪਰੰਪਰਾ ਨਿਭਾਉਣਾ, ਸਾਹਿਤ ਸੰਵੇਦਨਸ਼ੀਲਤਾ ਨੂੰ ਵਧਾਉਣਾ। ਤਾਂ ਇਸਦਾ ਰਾਈਟ ਆਂਸਰ ਬਣਦਾ ਹੈ ਆਪਸ਼ਨ ਨੰਬਰ ਡੀ, ਸਾਹਿਤ ਸੰਵੇਦਨਸ਼ੀਲਤਾ ਨੂੰ ਵਧਾਉਣਾ, ਕਿ ਬੱਚੇ ਸੰਵੇਦਨਸ਼ੀਲ ਬਣਨ, ਉਸਦੇ ਪ੍ਰਤੀ ਉਹਨਾਂ ਦਾ ਜਿਹੜਾ ਹੈ ਪਿਆਰ ਜਿਹੜਾ ਹੈ ਬਣੇ, ਔਰ ਸਾਹਿਤ ਦੇ ਜਿਹੜੇ ਅਲੱਗ ਅਲੱਗ ਰੂਪ ਹੈ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨ, ਉਹਨਾਂ ਦੇ ਨਾਲ ਜੁੜਨ ਔਰ ਰਚਨਾਤਮਕ ਆਪਣੀ ਯੋਗਤਾ ਦਾ ਵਿਕਾਸ ਕਰਨ। ਪ੍ਰਸ਼ਨ ਨੰਬਰ 29, ਜਮਾਤ ਵਿੱਚ ਵਿਅਕਤੀਗਤ ਭਿੰਨਤਾ ਹੋਣ ਦੇ ਕਾਰਨ ਕੀ ਹੋ ਸਕਦੇ ਹਨ? ਭਾਸ਼ਾ ਸਿੱਖਿਆ ਕੰਪਿਊਟਰ ਆਧਾਰਿਤ ਵੱਧ ਹੋਣੀ ਚਾਹੀਦੀ ਹੈ, ਸਧਾਰਨ ਸਮਾਜਿਕ ਅੰਤਰ ਅਨੁਸ਼ਾਸਨੀ ਸਿੱਖਿਆ ਹੋਣੀ ਚਾਹੀਦੀ ਹੈ, ਅਧਿਆਪਕ ਨੂੰ ਪ੍ਰਮਾਣਿਕ ਭਾਸ਼ਾ ਦੇ ਪ੍ਰਯੋਗ 'ਤੇ ਜ਼ੋਰ ਦੇਣਾ ਚਾਹੀਦਾ ਹੈ, ਬੇਜੋੜ ਵਿਦਿਆਰਥੀਆਂ ਨੂੰ ਵੱਖ ਵੱਖ ਪੜਾਉਣਾ ਚਾਹੀਦਾ ਹੈ। ਤਾਂ ਇਸਦਾ ਰਾਈਟ ਆਂਸਰ ਬਣਦਾ ਹੈ ਆਪਸ਼ਨ ਨੰਬਰ ਬੀ, ਸਧਾਰਨ ਸਮਾਜਿਕ ਅੰਤਰ ਅਨੁਸ਼ਾਸਨੀ ਸਿੱਖਿਆ ਹੋਣੀ ਚਾਹੀਦੀ ਹੈ। ਪ੍ਰਸ਼ਨ ਨੰਬਰ 30, ਗਦ ਅਧਿਐਨ ਦਾ ਮੁੱਖ ਉਦੇਸ਼ ਹੈ? ਤੁਹਾਨੂੰ ਥੋੜ੍ਹਾ ਦੱਸਾਂ ਕਿ ਸਾਹਿਤ ਦੇ ਦੋ ਰੂਪ ਹੁੰਦੇ ਹੈ, ਇੱਕ ਹੈ ਪਦ, ਦੂਸਰਾ ਹੈ ਗਦ। ਪਦ ਕਿਸਨੂੰ ਕਹਿੰਦੇ ਆ ਜੀ? ਜਿਵੇਂ ਕਵਿਤਾ, ਔਰ ਦੂਸਰੇ ਪਾਸੇ ਇਸਨੂੰ ਵਾਰਤਕ ਵੀ ਕਿਹਾ ਜਾਂਦਾ ਹੈ। ਦੋ ਰੂਪ ਹੈ, ਠੀਕ ਹੈ।
पद मतलब कविता किस तरीके नाल पढ़ाई जांदी है, उहदे उद्देश की है, और गद जिवें कहानी नाटक है, कहानी नाटक निबंध पहला रचना व्याकरण जीवनी स्वै जीवनी सफरनामा, ठीक है, यह सारा कुछ गद भाग दे विच आ जाता है। तो इस दे विच गद अध्ययन का मुख उद्देश की है, देखते हैं। वेग विच पढ़न का अभ्यास, भाषा हाव भाव विचार का विश्लेषण, धुनि शब्द वाक रचना का विश्लेषण, राग, इत्थे राग है, राग छंद अलंकार का अध्ययन। इसका राइट आंसर बनता है बी, भाषा हाव भाव विचार विश्लेषण जी। तो इसका मुख्य उद्देश होता है जिवें कि साहित्य दे चार तत्त होंदे हन, जिवें भाव कल्पना विचार ते शैली, ठीक है। यही चार तत्त जिहड़े होंदे आ कविता दे भी होंदे आ, कविता जां पद दे और गद दे भी उवें तरीके नाल ये चार चार होंदे आ जी। परंतु कविता दे विच भाव प्रधान होंदे आ जी। कविता की है, भावना जां भाव प्रधान होंदी है, और गद दे विच जिहड़ा है विचार, गद्य विच विचारां दी प्रधानता हुंदी है। इस दे विच जिवें किसी रचनाकार ने कोई अपनी जिंदगी का अनुभव लिया, उसी तरीके नाल उहने कहानी नूं कहानी दे विच जां निबंध दे विच उह रचना जां विचार पेश कीते गए हैं जी। कविता जिहड़ी है उह भावना प्रधान हुंदी है, और गद जिहड़ा है उह विचार प्रधान हुंदा है। ते इसी तरीके नाल इसका मुख उद्देश की बनता है, भाषा का प्रयोग करना, उस दे विच जो हाव भाव है वह पेश करना, विचार, ठीक है, जो उन्हें जिंदगी दे विच अनुभव लिया है उसका उस दे विच विश्लेषण किया जाता है। तो थोड़ी एक खास जानकारी होर दे दवां कि सावर क्लासेस अबोहर दे विच पीटेट की तैयारी लई जुड़ना चाहते हो, ठीक है, तो सबसक्राइब जो चैनल तुम करना है, और वट्सएप जो ब्रॉडकास्ट जो एक सहूलत दी जा रही है उस नाल जुड़ सकते हो, और डिस्क्रिप्शन चैक करते रहा करो, हर विषय के वधिया तरीके नाल जिहड़ी है डिस्कशन करके वीडियो अपलोड की जाती है, लिंक जिहड़े है तुसी चैक करते रहा करो। अगर तुसी खुद आके सावल क्लासेस अबोहर दे विच तुसी पीटेट की कोचिंग तैयारी करना चाहते हो तो इस एड्रैस के उपर आके तुसी कोचिंग ले सकते हो। अगर तुसी होर भी महत्वपूर्ण जानकारी लेनी चाहते हो तो इन दो मोबाइल नंबर के उपर कंटैक्ट कर सकते हो, ठीक है। स्टूडेंट्स, अज दे इस सीरीज का जिहड़ा है 2013 का जिहड़ा दिसंबर का टेस्ट आपां डिस्कस कीता है, अगले वीडियो दे विच आपां होर जिहड़ा प्रीवियस पेपर है जिहड़ी साडी सीरीज चल रही है उस दे विचों असीं इक होर पेपर लैके आके डिस्कस करांगे जी। बहुत बहुत शुक्रिया, और आने वाले पीटेट वास्ते बहुत बहुत शुभकामनावां। सारे स्टूडेंट जिहड़े है कामयाब हो, और इस वीडियो नूं अपने दोस्तों नाल शेयर करना ताकि वह भी अपनी जिहड़ी है कोचिंग नूं बेहतर तरीके नाल जिहड़ी है वह कर सकन जी। बहुत बहुत मेहरबानी।